सत श्री अकाल दोस्तों, सत श्री अकाल दोस्तों, इंसानियत इंसानियत जिंदाबाद, बहुत बहुत स्वागत है ताडा साडे चैनल पिंड दा रेडियो सब दा सांझा दे उत्ते, बहुत बहुत स्वागत है ताडा। तो बाकी जिहड़ी आपां गल करन रहे हां सिंथेटिक नशियां दे विरोध दे विच ते रवायती नशियां दे हक हक दे विच, ते कुछ लोकां दे कुछ साडे मित्रां दे सानूं सवाल आए आ कि रवायती जिहड़ा नशा वा ओह की आ, रवायती जिहड़ी, ते अज उहदे ते गल्लबात करांगे कि रवायती की आ। हाँ जी वीर जी, रवायती मतलब की, रवायती तो भाव की आ? रवायती तो भाव के जो सानू मतलब विरसे दे विच मिलियां होईयां कुछ चीज़ां वा जो असीं शुरू तो वरतदे आ रहे हैं, बिल्कुल जो कुदरती चीज़ां सानू कुदरत ने दित्तियां होईयां वा, वो साडी रवायत दे विच चलदियां आ रही, बिल्कुल। जिवें ला लो अज असीं खंड वरतदे आ, खंड दा अज फैक्ट पता लगा कि इहदे नाल शुगर हुंदी है, बिल्कुल। खंड वरतन तो असीं सीधा ही अज गुड़ वाल चूक की है कि गुड़ वरत्या करो, बिल्कुल। आम ही घरां दे विच लोग हुण गुड़ वरतदे आ, बिल्कुल। कुछ होर चीज़ां जिवें एलोपैथिक तो बंदे नूं आयुर्वेद दे उत्ते आए लोग लोग आयुर्वेद, कुछ होर चीज़ां जिवें हुण अज आरओ दा पानी पींदे पींदे आरओ सिस्टम नूं चेंज करके कहिंदे नहीं घड़े दा पानी, घड़े दा पानी बहुत वधिया वा, पुराने साडे बजुर्ग वरतदे रहे इहनां चीज़ां नूं, बिल्कुल। इस चीज़ में मतलब रवायत को आप देखते हुए जो हर चीज़ को रवायत के लिया के वेखेंगे तो साडे लोगों को यह भी देखना चाहिए कि साडे बजुर्ग जे कुछ नशा वरतते ही तो वह गड़ा वरतते सी, बिल्कुल। और रवायती नशियां दे विच कुदरत ने सानू ये चीजियां दित्तियां, मतलब जड़ियां बूटियां दित्तियां, जड़ियां बूटियां दित्तियां, ओहदे विच भंग भी आउंदी है, बिल्कुल। जिहड़ी कि भंग भी इस वक्त बैन हो चुकी है इंडिया दे विच, पंजाब दे विच खास करके, इंडिया दे विच ते कई स्टेटां पैदा करन रहियां वा, बिल्कुल, पर पंजाब दे विच भंग ते अफीम खास करके पंजाब दे विच बैन हो चुकी है, बिल्कुल। बाकी दोस्तों जिहड़ा अपना रवायत है जिहड़ी अपना विरसा वा 5000 साल पुराना वा, 5000 साल तो यह चीज़ा चलिया आ रही साड़ी रवायत के भंग फीम ताड़ी ला लो, ताड़ी का एक दरख्त हों जी शराब कहते पैदा होंगी, बहुत मतलब चीज़ा रवायत के चलिया आ रही कुदरती तौर पर पैदा हुई ने। बाकी ये वीर जी लोग नहीं बोलन डे हूँ यदि जी वरतों आ रवायत के वैद जे अपने पुराने आ हकीम जड़े आ अपने शहर के बैठे आ, वो इन चीज़ों की वरतों करके दवाइया बन दया, बिल्कुल बना दिया जी, ਉਹ ਮਤਲਬ ਉਹਨਾਂ ਨੂੰ ਬੋਲਣਾ ਚਾਹੀਦਾ ਇਹਦੇ ਉੱਤੇ ਕਿ ਨਹੀਂ ਬੋਲਣਾ ਚਾਹੀਦਾ? ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਵੈਦ ਬੈਠੇ ਆ ਜਿਹੜੇ ਆਯੁਰਵੈਦਿਕ ਦਵਾਈਆਂ ਬਣਾਉਂਦੇ ਨੇ, ਉਹਨਾਂ ਨੂੰ ਇਸ ਮੁੱਦੇ ਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਤਾਂ ਪਤਾ ਵਾ ਨਾ ਕਿ ਜਿਹੜੀ ਅਫੀਮ ਆ ਉਹ ਕਿੰਨੀ ਲਾਭਦਾਇਕ ਆ, ਬਿਲਕੁਲ। ਜਿਹੜਾ ਬੰਦਾ ਦਵਾਈ ਤਿਆਰ ਕਰ ਰਿਹਾ ਉਸ ਅਫੀਮ ਤੋਂ ਉਹਨੂੰ ਪਤਾ ਵਾ ਕਿ ਜਿਹੜੀ ਅਫੀਮ ਆ ਇਹ ਸਰੀਰ ਲਈ ਕਿੰਨੀ ਲਾਭਦਾਇਕ ਆ ਜੇ ਬੰਦਾ ਆਪਣੀ ਡੋਜ਼ ਨੂੰ ਬਿਲਕੁਲ ਤਰੀਕੇ ਨਾਲ ਲਵੇ। ਹਾਂ, ਇੱਕ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੇ ਸਾਡੇ ਪੰਜਾਬ ਦੇ ਵੈਦ ਅਫੀਮ ਦੀ ਖੇਤੀ ਦੇ ਹੱਕ ਵਿੱਚ ਨਹੀਂ ਬੋਲ ਰਹੇ ਤੇ ਉਹ ਬਰਾਬਰ ਦੇ ਆ, ਪੰਜਾਬ ਦੀ ਜਵਾਨੀ ਦਾ ਸਿੰਥੈਟਿਕ ਨਸ਼ੇ ਦੇ ਨਾਲ ਘਾਣ ਹੋ ਰਿਹਾ ਹੈ, ਉਹ ਬਰਾਬਰ ਦੇ ਹੱਕਦਾਰ ਹੈ, ਬਰਾਬਰ ਦੇ ਉਹ ਕਸੂਰਵਾਰ ਆ, ਉਹਦੇ ਕਸੂਰਵਾਰ ਆ, ਜਿੰਨਾ ਵੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ ਸਿੰਥੈਟਿਕ ਨਸ਼ੇ ਨਾਲ। ਬਾਕੀ ਇਹਦੇ ਵਿੱਚ ਜਿਹੜਾ ਵਾ ਇਹ ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਇਹ ਚੀਜ਼ ਬੰਦ ਕੀਤੀ ਗਈ ਹੈ, ਜਿਹੜੀ WHO ਆ ਉਹ ਕੀ ਆ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਆ ਉਹਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਬੰਦ ਕਰਕੇ ਆਪਣੇ ਹੱਥ 'ਚ ਲਿਆ ਵਾ, ਆਪ ਉਹ ਲੈਣ ਡਈ ਆ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਉੱਤੋਂ ਲੈ ਕੇ ਜਾਣ ਡਈ ਆ। ਅਫਗਾਨਿਸਤਾਨ ਦੇ ਵਿੱਚੋਂ 90% ਅਫੀਮ ਪੈਦਾ ਹੋ ਕੇ ਅਤੇ ਉੱਥੇ ਜਾ ਰਹੀ ਆ, ਬਿਲਕੁਲ। ਉੱਥੋਂ ਇੰਡੀਆ ਦੇ ਵਿੱਚੋਂ ਵੀ 60-65% ਅਫੀਮ ਪੈਦਾ ਹੋ ਕੇ ਅਤੇ ਬਿਲਕੁਲ ਜਾ ਰਹੀ ਆ ਬਾਹਰ, ਮਤਲਬ ਵਿਦੇਸ਼ਾਂ ਦੇ ਵਿੱਚ। ਉਹਨੂੰ ਕਰਨ ਉਹ ਕੀ ਡਿਆ, ਉਹਦੀ ਫਾਰਮ ਚੇਂਜ ਕਰਨ ਡਿਆ, ਚੇਂਜ ਕਰਕੇ ਮੈਡੀਸਨ ਤਿਆਰ ਕਰਨ ਦੇ ਰੂਪ ਵਿੱਚ ਸਾਨੂੰ ਦੇ ਰਿਹਾ ਆ। ਅਤੇ ਜਿਹੜੀਆਂ ਬਾਕੀ ਦਵਾਈਆਂ ਜਿਹੜੀਆਂ ਵਾ ਹੁਣ ਆਪਾਂ ਇਹ ਵੀ ਚੀਜ਼ ਦੇ ਉੱਤੇ ਆ ਗਏ ਮੁੱਦਾ, ਇਹਦੇ ਵਿੱਚੋਂ ਕਿਹੜਾ ਆਪਾਂ ਦਵਾਈਆਂ ਪਾਉਂਦੇ ਆ ਲੋਕ ਫਸਲਾਂ ਨੂੰ, ਹੁਣ ਉਹਦੇ ਉੱਤੇ ਵੀ ਔਰਗੈਨਿਕ ਖੇਤੀ ਦਾ ਵੀ ਇੱਕ ਰੌਲਾ ਚੱਲਿਆ ਵਾ, ਲੋਕ ਰੌਲਾ ਪਾਉਂਦੇ ਕਿ ਔਰਗੈਨਿਕ ਚੀਜ਼ਾਂ ਚਾਹੀਦੀਆਂ। ਹਰ ਚੀਜ਼ ਨੂੰ ਅੱਜ ਮੋੜ ਕੇ ਰਵਾਇਤੀ ਚੀਜ਼ਾਂ ਦੇ ਵੱਲ ਲਿਆਂਦਾ ਗਿਆ, ਜਿਵੇਂ ਪਹਿਲਾਂ ਖਾਦਾਂ ਪਾਉਂਦੇ ਸੀ ਦਵਾਈਆਂ ਪਾਉਂਦੇ, ਉਹਦੇ 'ਤੇ ਵੀ ਹਰ ਬੰਦੇ ਨੇ ਇਹ ਗੱਲ ਕਹੀ ਹੈ ਕਿ ਖਾਦਾਂ ਜਿਹੜੀਆਂ ਸਿਹਤ ਲਈ ਹਾਨੀਕਾਰਕ ਔਰਗੈਨਿਕ ਖੇਤੀ ਕਰੋ, ਔਰਗੈਨਿਕ ਖੇਤੀ ਕਰੋ, ਜਿਹੜੀਆਂ ਪਹਿਲਾਂ ਅਸੀਂ ਮਤਲਬ ਜਿਹੜੀਆਂ ਰੂੜੀਆਂ ਪਾਉਂਦੇ ਸੀ ਪਹਿਲਾਂ, ਬਿਲਕੁਲ, ਘਰ ਦੀ ਰੂੜੀ ਜਿਹੜੀ ਦੇਸੀ ਰੂੜੀ ਜਿਹਨੂੰ ਕਹਿੰਦੇ ਆ, ਬਿਲਕੁਲ, ਉਹ ਪਾਉਂਦੇ ਸੀ ਖੇਤਾਂ ਦੇ ਵਿੱਚ, ਕਹਿੰਦੇ ਅੱਜ ਵੀ ਉਸ ਨੂੰ ਇਸਤੇਮਾਲ ਕੀਤਾ ਜਾਵੇ, ਬਿਲਕੁਲ, ਕਿ ਔਰਗੈਨਿਕ ਖੇਤੀ ਕੀਤੀ ਜਾਵੇ। ਇਸ ਕਰਕੇ ਹਰ ਚੀਜ਼ ਨੂੰ ਜਦੋਂ ਅਸੀਂ ਮੋੜ ਰਹੇ ਹਾਂ ਤੇ ਕਿਉਂ ਨਾ ਅਸੀਂ ਇਸ ਚੀਜ਼ ਵੱਲ ਵੀ ਧਿਆਨ ਕਰੀਏ ਕਿ ਸਾਡੇ ਬਜ਼ੁਰਗ ਸੀ ਜਿਹੜੇ ਰਵਾਇਤ ਦੇ ਵਿੱਚ ਜੇ ਕੋਈ ਨਸ਼ਾ ਵੀ ਇਸਤੇਮਾਲ ਕਰਦੇ, ਚਲੋ ਨਸ਼ਾ ਅਸੀਂ ਕਹਿੰਦੇ ਅੱਜ ਪਰ ਅਸੀਂ ਇਹਨੂੰ ਮੈਡੀਸਨ ਕਹੀਏ,
ਤੇ ਵਧੀਆ ਰਹੂਗਾ ਕਿਉਂਕਿ ਜੀ ਇਹ ਨਸ਼ਾ ਵਾ ਅਫੀਮ ਜੇ ਨਸ਼ਾ ਵਾ ਤੇ WHO ਕਿਉਂ 90% ਲੈਣ ਡਿਆ ਵਾ ਅਫਗਾਨਿਸਤਾਨ ਤੋਂ ਕਿਉਂ ਵੱਖਰੇ ਵੱਖਰੇ ਦੇਸ਼ਾਂ ਤੋਂ ਲੈ ਕੇ ਉਹ ਜਾਣ ਡਿਆ ਜੇ ਇਹ ਨਸ਼ਾ ਵਾ ਤੇ ਬਿਲਕੁਲ ਇਹਦੇ ਉੱਤੇ ਗਵਰਨਮੈਂਟ ਨੂੰ ਇਹਦੇ ਉੱਤੇ ਤੁਹਾਨੂੰ ਸਵਾਲ ਪੁੱਛਣਾ ਪਊਗਾ ਤੁਹਾਨੂੰ ਖਲੋਣਾ ਪਊਗਾ ਇਹਦੇ ਉੱਤੇ ਲੋਨ ਦੀ ਲੋੜ ਹੈ ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੋਈ ਸਾਡੇ ਤੇ ਬਿਜ਼ਨਸ ਕਰ ਰਿਹਾ ਵਾ ਸਾਡੇ ਜਿਹਨੇ ਸਾਡੇ ਤੇ ਹੀ ਬਿਜ਼ਨਸ ਕਰਨਾ ਉਹਨੇ ਸਾਡੇ ਵਿੱਚੋਂ ਇਹ ਚੀਜ਼ਾਂ ਬੈਨ ਕੀਤੀਆਂ ਬਿਲਕੁਲ ਬੈਨ ਕਰਵਾਈਆਂ ਗਈਆਂ ਸਾਂਝਾ ਬਿਜ਼ਨਸ ਤੌਰ ਕਰਨ ਤੇ ਇਹ ਚੀਜ਼ਾਂ ਪਹਿਲਾਂ ਬੈਨ ਕਰਵਾਈਆਂ ਗਈਆਂ ਆਪਣੀਆਂ ਮੈਡੀਸਨ ਤਿਆਰ ਕਰਕੇ ਤੇ ਫਿਰ ਪੰਜਾਬ ਦੇ ਵਿੱਚ ਮੈਡੀਕਲ ਖੜੇ ਕੀਤੇ ਗਏ ਬਿਲਕੁਲ ਬਿਲਕੁਲ ਮੈਡੀਕਲ ਦੇ ਦੁਕਾਨਾਂ ਤੇ ਇਹ ਚੀਜ਼ਾਂ ਵੇਚੀਆਂ ਗਈਆਂ ਦੁਨੀਆ ਦੇ ਵਿੱਚ ਕੀਤਾ ਵਾ ਨਾ ਸਾਰੀ ਦੁਨੀਆ ਦੇ ਵਿੱਚ ਬਿਜ਼ਨਸ ਜਿਹੜੇ ਬਿਜ਼ਨਸਮੈਨ ਲੋਕ ਮਤਲਬ ਹੈਗੇ ਲੋਕ ਉਹਨਾਂ ਨੇ ਸਾਰੀਆਂ ਚੀਜ਼ਾਂ ਅੱਜ ਜਦੋਂ ਸਾਡੇ ਤੇ ਸਰਕਾਰੀ ਤੌਰ ਤੇ ਕੋਈ ਹੁਕਮ ਲਾਗੂ ਹੋ ਜਾਂਦਾ ਅੱਜ ਤੁਸੀਂ ਸਾਰੇ ਵੇਖ ਹੀ ਰਹੇ ਜੇ ਕਿ ਕਰੋਨਾ ਦਾ ਇੱਕ ਇੰਜੈਕਸ਼ਨ ਜਿਹਨੂੰ ਵੈਕਸੀਨ ਕਹਿੰਦੇ ਲੱਗਦੀ ਆ ਬਿਲਕੁਲ ਉਹ ਸਾਡੇ ਸਰਟੀਫਿਕੇਟ ਤਿਆਰ ਹੋ ਚੁੱਕੇ ਆ ਬਿਲਕੁਲ ਮੈਡੀਸਨ ਦਾ ਇੱਕ ਸਰਟੀਫਿਕੇਟ ਤਿਆਰ ਹੋ ਚੁੱਕਿਆ ਕਿ ਜੇ ਵੀ ਇਨਸਾਨ ਨੇ ਇਹ ਡੋਜ਼ ਨਹੀਂ ਲਈ ਉਹ ਇੱਥੋਂ ਤੱਕ ਵਿਦੇਸ਼ ਵੀ ਨਹੀਂ ਜਾ ਸਕਦਾ ਬਿਲਕੁਲ ਬਿਲਕੁਲ ਮੌਲਾਂ ਦੇ ਵਿੱਚ ਵੀ ਦਿਖਾ ਕੇ ਜਾਣਾ ਪੈਂਦਾ ਹੈ ਸਾਨੂੰ ਹਰ ਦੇ ਵਿੱਚ ਉਹਨੂੰ ਇਨਵੋਲਵ ਕਰ ਦਿੱਤਾ ਵਾ ਤੇ ਮਤਲਬ ਇਹ ਚੀਜ਼ ਜਿਹੜੀ ਆ ਇਹਨੇ ਬਹੁਤ ਜ਼ਿਆਦਾ ਪ੍ਰਭਾਵ ਪਾਇਆ ਵਾ ਸਾਡੇ ਲੋਕਾਂ ਦੇ ਉੱਤੇ ਸਾਡੀ ਜਵਾਨੀ ਦੇ ਉੱਤੇ ਜਿਹੜਾ ਜਵਾਨੀ ਸਾਡੀ ਮਰਨ ਡਈ ਜੇ ਸਾਡੇ ਕੋਲ ਰਵਾਇਤੀ ਨਸ਼ੇ ਹੁੰਦੇ ਫਿਰ ਉਹ ਇੱਧਰ ਜਾਂਦੇ ਹੀ ਨਾ ਜਾਂਦੇ ਨਾ ਨਹੀਂ ਜੀ ਨਹੀਂ ਨੁਕਸਾਨ ਨਾ ਹੁੰਦਾ ਸਰੀਰ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੇਖੋਗੇ ਕਿ ਇਹਨਾਂ ਮੈਡੀਸਨ ਦੇ ਨਾਲ ਹੀ ਬਿਮਾਰੀ ਤੇ ਪੈਦਾ ਹੁੰਦੀ ਹੈ ਜਿੰਨੀ ਮੈਡੀਸਨ ਚੱਲ ਰਹੀ ਹੈ ਇੰਨੀ ਬਿਮਾਰੀ ਵੀ ਫੈਲ ਰਹੀ ਆ ਬਿਲਕੁਲ ਹੁਣ ਇਹ ਜਿਹੜੇ ਆਪਣੇ ਟੀਕੇ ਇੰਜੈਕਸ਼ਨ ਆ ਗਏ ਆ ਲੋਕ ਲਾਉਂਦੇ ਆਪਾਂ ਵੀਡੀਓ ਵੀ ਪਾਈ ਇਹਦੇ ਉੱਤੇ ਕਿ ਇੰਜੈਕਸ਼ਨ ਜਿਹੜੇ ਆ ਉਹ ਕਿੱਦਾਂ ਮਤਲਬ ਉਹਨਾਂ ਨੇ ਰੱਖੇ ਆ ਕੋਈ ਉਹਦੀ ਹੈ ਨਹੀਂ ਆ ਸਾਫ਼ ਸਫਾਈ ਹੁਣ ਆਪਾਂ ਹੋਸਪਿਟਲਾਂ ਜਾਈਏ ਉਹਨਾਂ ਵੱਖੋ ਵੱਖਰੇ ਉਹਨੂੰ ਡਿਸਟਰੋਏ ਕਰਨ ਲਈ ਉਹਨਾਂ ਨੇ ਰੱਖੀਆਂ ਚੀਜ਼ਾਂ ਖਤਮ ਕਰਨ ਲਈ ਕਿ ਇੰਜੈਕਸ਼ਨ ਇੱਕ ਵਾਰੀ ਲਾਇਆ ਅਤੇ ਉਹਨੂੰ ਖਤਮ ਕਰਤਾ ਉਹਨਾਂ ਨੇ ਪਰ ਉਹ ਵਾਰ ਵਾਰ ਜਿਹੜਾ ਦੁਬਾਰਾ ਦੁਬਾਰਾ ਯੂਜ਼ ਹੋਣ ਡਿਆ ਵਾ ਲੋਕ ਇੱਕ ਦੂਜੇ ਦੀਆਂ ਜਿਹੜੀਆਂ ਲੱਗੀਆਂ ਸਰਿੰਜਾਂ ਵਾ ਉਹਨਾਂ ਨੂੰ ਇਸਤੇਮਾਲ ਕਰਨ ਡਿਆ ਉਹਦੇ ਤੋਂ ਹੀ ਬਿਮਾਰੀ ਜ਼ਿਆਦਾ ਵਧਣ ਡਈ ਹੈ ਅਤੇ ਕਿਉਂ ਨਾ ਰਵਾਇਤੀ ਨਸ਼ਿਆਂ ਵੱਲ ਮੁੜਿਆ ਜਾਵੇ ਲੋਕਾਂ ਨੂੰ ਗੌਰਮੈਂਟ ਨੂੰ ਵੀ ਇਹ ਚਾਹੀਦਾ ਵਾ ਕਿ ਜਿਹੜੀਆਂ ਮਤਲਬ ਸਾਡੇ 'ਤੇ ਬੈਨ ਜਿਹੜੇ ਲਾਏ ਆ ਤੁਸੀਂ ਜਾਂ ਤੁਹਾਡੇ ਕੋਈ ਸਮਝੌਤੇ ਆ ਉਹਨੂੰ ਤੋੜਨਾ ਚਾਹੀਦਾ ਵਾ ਕਿਉਂਕਿ ਲੋਕ ਜਿਹੜੇ ਆ ਲੋਕ ਬਿਲਕੁਲ ਮਰ ਜਾਣਗੇ ਇਸ ਹਿਸਾਬ ਨਾਲ ਤੇ ਬਾਕੀ ਇਹਦੇ 'ਤੇ ਵੀਰ ਜੀ ਇੱਕ ਹੋਰ ਚੀਜ਼ ਇੱਕ ਹੋਰ ਸਵਾਲ ਹੈ ਕਿ ਇਹਦੇ ਤੋਂ ਪ੍ਰਭਾਵਿਤ ਕਿਹੜੇ ਕਿਹੜੇ ਲੋਕ ਹੋਏ ਆ ਇਹ ਚੀਜ਼ ਤੋਂ ਇਸ ਚੀਜ਼ ਤੋਂ ਪ੍ਰਭਾਵਿਤ ਬਿਲਕੁਲ ਜਿਹਨਾਂ ਕੋਲ ਰੁਜ਼ਗਾਰ ਵੀ ਨਹੀਂ ਹੈਗਾ ਜ਼ਿਆਦਾਤਰ ਉਹ ਕਲਾ ਉਹ ਵਿਹਲੇਪਨ ਦੇ ਵਿੱਚ ਸ਼ਿਕਾਰ ਹੋਏ ਆ ਬੇਰੁਜ਼ਗਾਰੀ ਵਾਲੇ ਬੇਰੁਜ਼ਗਾਰੀ ਦੇ ਲੋਕ ਜਿਹਨਾਂ ਕੋਲ ਨਾ ਮਤਲਬ ਬਿਲਕੁਲ ਹੀ ਰੁਜ਼ਗਾਰ ਨਹੀਂ ਹੈਗਾ ਜ਼ਿਆਦਾਤਰ ਬਿਲਕੁਲ ਮਤਲਬ ਮਜ਼ਦੂਰ ਵਰਗ ਨੂੰ ਬਿਲਕੁਲ ਇਸ ਚੀਜ਼ ਨੇ ਬਹੁਤ ਜ਼ਿਆਦਾ ਮਤਲਬ ਝੰਬਿਆ ਹੋਇਆ ਕਹਿ ਸਕਦੇ ਹਾਂ ਬਿਲਕੁਲ ਮਜ਼ਦੂਰ ਇੱਕ ਬਾਪ ਆ ਉਹਦੇ ਦੋ ਪੁੱਤ ਬਿਲਕੁਲ ਮਤਲਬ ਵਿਹਲੇ ਆ ਕੇ ਬਿਲਕੁਲ ਉਹ ਯਾਰਾਂ ਦੋਸਤਾਂ ਦੇ ਨਾਲ ਰਲ ਕੇ ਇਸ ਨਸ਼ੇ ਦੇ ਵਿੱਚ ਵੜ ਜਾਂਦੇ ਆ ਵਾਪਸ ਨਹੀਂ ਮੁੜਿਆ ਜਾਂਦਾ ਬਿਲਕੁਲ ਕਿਉਂਕਿ ਕੰਮ ਹੈ ਨਹੀਂ ਕੋਈ ਵੀ ਬਿਲਕੁਲ ਘਰੋਂ ਵਿਹਲੇ ਆ ਯਾਰ ਦੋਸਤ ਐਸੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਯਾਰੀ ਦੋਸਤੀ ਦੇ ਵਿੱਚ ਉਹ ਆਪਣਾ ਦਿਮਾਗੀ ਮਤਲਬ ਜਿਹੜਾ ਦਬਾਅ ਵਾ ਉਹਨੂੰ ਮਤਲਬ ਦੂਰ ਕਰਨ ਲਈ ਉਹ ਚੀਜ਼ਾਂ ਕਰਦੇ ਆ ਬਿਲਕੁਲ ਮਜ਼ਦੂਰ ਵਰਗ ਇਸ ਦੇ ਵਿੱਚ ਬਹੁਤ ਜ਼ਿਆਦਾ ਝੰਬਿਆ ਹੋਇਆ ਵਾ ਜਿਹੜਾ ਬਿਲਕੁਲ ਰੋਲ ਇੰਡੀਆ ਹੈ ਗਲੀਆਂ ਦੇ ਵਿੱਚ ਬਾਕੀ ਇਹਦੇ ਉੱਤੇ ਵੀਰੋ ਇੰਨੀਆਂ ਕੁ ਚੀਜ਼ਾਂ ਵਾ ਜੇ ਅਸੀਂ ਮਤਲਬ ਖੋਲ੍ਹਣ 'ਤੇ ਪਰਤਾਂ ਦਰ ਪਰਤਾਂ ਆ ਜਾਈਏ ਨਾ ਵੀ ਨਸ਼ੇ ਦਾ ਕਾਰਨ ਕੀ ਆ ਨਸ਼ਾ ਕਿਉਂ ਵਧਿਆ ਵਾ ਅਤੇ ਇਹ ਵੀਡੀਓ ਸਾਡੀ ਜਿਹੜੀ ਹੈ ਮਤਲਬ ਇਹ ਖਤਮ ਹੀ ਨਾ ਹੋਵੇ ਕਦੀ ਵੀ ਅਤੇ ਬਹੁਤ ਸਾਰੇ ਲੋਕ ਇਹਦੇ ਵਿੱਚ ਮਤਲਬ ਨੰਗੇ ਹੋ ਸਕਦੇ ਪਰ ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਮਤਲਬ ਉਹਨਾਂ ਚੀਜ਼ਾਂ ਨੂੰ ਆਪ ਹੀ ਨਹੀਂ ਛੇੜਦੇ ਕਿਸੇ ਚੀਜ਼ ਨੂੰ ਕਿਉਂਕਿ ਸਾਡਾ ਮਕਸਦ ਇਹ ਨਹੀਂ ਆ ਜਾਂ ਕਿ ਹੋਰ ਦੇ ਨਾਲ ਕੋਈ ਸਾਡਾ ਇੱਦਾਂ ਦਾ ਚੀਜ਼ ਹੋਵੇ ਵਿਰੋਧ ਦੇ ਵਿੱਚ ਨਹੀਂ ਅਸੀਂ ਇਹਦਾ ਵਿਰੋਧ ਨਹੀਂ ਆ ਹੱਕ ਦੇ ਵਿੱਚ ਆ ਜਿਨ੍ਹਾਂ ਦੇ ਪੁੱਤ ਮਰ ਰਹੇ ਨੇ ਅਸੀਂ ਆਪਣੇ ਭਰਾਵਾਂ ਦੇ ਹੱਕ 'ਚ ਆ ਸਾਡੇ ਭਰਾ ਵਾ ਪੰਜਾਬ ਸਾਰਾ ਜਿਹੜਾ ਵਾ ਹੱਸਦਾ ਵੱਸਦਾ ਚਾਹੀਦਾ ਵਾ ਖੁਸ਼ ਚਾਹੀਦਾ ਵਾ ਤੇ ਸਾਡਾ ਸਿਰਫ ਇੰਨਾ ਕੀ ਮਕਸਦ ਆ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਅਵੇਅਰਨੈਸ ਦਾ ਮਕਸਦ ਹੈ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦੇ ਹਾਂ ਅਪੀਲ ਕਰਦੇ ਹਾਂ ਜਿਨ੍ਹਾਂ ਦੇ ਪੁੱਤ ਘਰੋਂ ਇੱਕ ਜਾਂ ਦੋ ਜਾ ਚੁੱਕੇ ਆ ਚੁੱਪ ਨਾ ਬੈਠੋ ਤੁਹਾਡਾ ਨੁਕਸਾਨ ਹੋ ਚੁੱਕਿਆ ਇਹ ਸਰਕਾਰ ਗਾੜੀ ਮਤਲਬ ਆਪਣੀ ਦੁਹਾਈ ਪਾਓ ਕਿ ਸਾਡੇ ਜਾ ਚੁੱਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਹੋਰ ਦੇ ਵੀ ਜਾਣ ਬਿਲਕੁਲ ਇਸ ਕਰਕੇ ਪੰਜਾਬ ਨੂੰ ਖਾਸ ਖਾਸ ਦੀ ਖੇਤੀ ਦੀ ਲੋੜ ਆ ਜੇ ਤੁਸੀਂ ਗੁੜ 'ਤੇ ਆ ਗਏ ਜੇ ਆਯੁਰਵੇਦ 'ਤੇ ਆ ਗਏ ਜੇ ਮੁੜ ਕੇ ਫਿਰ ਐਲੋਪੈਥੀ ਤੋਂ ਅਤੇ ਤੁਹਾਨੂੰ ਰਵਾਇਤੀ ਜਿਹੜਾ ਆਪਣਾ ਨਸ਼ਾ ਹੈਗਾ ਜਾਂ ਜਿਹੜੀਆਂ ਕੁਦਰਤੀ ਚੀਜ਼ਾਂ ਹੋਣ ਡੀਆਂ ਇੱਥੇ ਉਹਨਾਂ 'ਤੇ ਜਿਹੜੀ ਰੋਕ ਲਗਾਈ ਗਈ ਆ ਰੋਕ ਬਸ ਘਟਾਉਣ ਦੀ ਲੋੜ ਆ ਬਿਲਕੁਲ ਇਸ ਨਸ਼ੇ 'ਤੇ ਇੰਨੇ ਇਫੈਕਟ ਪਏ ਆ ਨਾ ਮਤਲਬ ਪਿੰਡਾਂ ਦੇ ਵਿੱਚ ਲੋਕਾਂ 'ਤੇ ਕਿ ਸਾਡੇ ਪਿੰਡ ਦੀ ਗੱਲ ਆ ਇੱਕ ਮੁੰਡੇ ਨੂੰ ਰਿਸ਼ਤਾ ਕਰਨ ਵਾਲੇ ਆਏ ਵੇਖਣ ਵਾਲੇ ਬਿਲਕੁਲ ਉਹਨਾਂ ਨੇ ਵੇਖ ਕੇ ਪਿੰਡ ਦੇ ਹਾਲਾਤ ਵੇਖ ਕੇ ਇਹ ਗੱਲ ਕਹੀ ਕਿ ਭਾਈ ਅੱਜ ਤੁਹਾਡੇ ਪਿੰਡ ਵਿੱਚ ਇੰਨਾ ਨਸ਼ਾ ਵਾ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਮੁੰਡਾ ਅੱਜ ਨਸ਼ਾ ਨਹੀਂ ਕਰਦਾ ਉਹ ਵਿਆਹ ਤੋਂ ਬਾਅਦ ਨਹੀਂ ਕਰੂਗਾ
ਉਹ ਇਹ ਗੱਲ ਕਹਿ ਕੇ ਰਿਸ਼ਤਾ ਛੱਡ ਗਿਆ ਕਿ ਵਿਆਹ ਤੋਂ ਬਾਅਦ ਕਰਨ ਲੱਗ ਪਊ। ਬਿਲਕੁਲ ਬਿਲਕੁਲ, ਬਾਕੀ ਦੋਸਤੋ ਇਦਾਂ ਦੇ ਹਾਲਾਤ ਜਿਹੜੇ ਆ ਉਹ ਹੋ ਗਏ ਆ, ਤੇ ਤੁਹਾਨੂੰ ਹੋਰ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਇਹਨਾਂ ਚੀਜ਼ਾਂ ਨੂੰ ਸੋਚਿਓ, ਇਹਨਾਂ ਚੀਜ਼ਾਂ ਦੇ ਉੱਤੇ ਮਤਲਬ ਗੌਰ ਕੀਤਾ ਜਾਵੇ, ਗੌਰ ਕਰਿਓ। ਉਹ ਹੀ ਹੱਥ ਜੋੜ ਕੇ ਬੇਨਤੀ ਬੇਨਤੀ ਆ ਤੁਹਾਨੂੰ ਕਿ ਇਹਦੇ ਉੱਤੇ ਗੌਰ ਕਰਿਓ, ਤੇ ਬਾਕੀ ਫਿਰ ਮਿਲਾਂਗੇ, ਖੁਸ਼ ਰਹੋ, ਹੱਸਦੇ ਰਹੋ। ਇਨਸਾਨੀਅਤ ਜ਼ਿੰਦਾਬਾਦ, ਜ਼ਿੰਦਾਬਾਦ, ਤੇ ਪਿਆਰ ਕਰੋ ਸਾਰਿਆਂ ਨੂੰ।